गुरु प्यारी सात संगत जी, वाहिगुरु जी का खालसा, वाहिगुरु जी की वाहे गुरु जी फतेह। की फतेह। आज असी कठे करांगे। आई जदों असी प्रेजेंटेशन करदे आ, मैं इस नू इंसटेड ऑफ अ प्रेजेंटेशन, मैं इस नू एक जर्नी वांग समझदी आ, जिसे असी कठे एक नई चीज सीखदे आ, या जो नई सीख रहे, जो ऑलरेडी पता है, उस नू असी रीइनफोर्स कर रहे आ, ते उसका जो मैसेज है उस नू असी रिमेंबर करते हाँ। ते दिसंबर के महीने में सानू पता है भी बहुत सारिया शहीदियां हुई सी साढ़े सिख पंथ विच, ते उसनू इंसटेड ऑफ उसनू एक नैगेटिव साइड तो देखने की बजाय, आई थिंक सानू एक स्टैप पिछे देख, वी हैव टू टेक अ स्टैप बैक एंड सानू देखना चाहिए भी इसनू असी कमेमोरेट किदा कर सकते हाँ, बिकॉज ए बहुत वड्डी चीज़ सी जिसों की सब तो पहले सानू कुछ सीखना चाहिए है। देर सो मेनी थिंग्स इतिहास में साढ़े पंथ में होया है भी, हाँ सानू दुख हुंदा है भी होया शहीदियां हुई सीगियां, परिवार जिहड़े सी ओ वक्त हुए सीगे, बट सानू इस तो सीखण दा मौका मिलता है, सानू अपने आप ते अपनी जिंदगी ते रिफलैक्ट करन दा मौका मिलता है। ते अज एज प्रेजेंटेशन च असी इकट्ठे करांगे रिफलैक्ट ते सीखांगे भी, जे तुहानू ऑलरेडी पता है ते तुसी अपने आप नू इदा एक रिमाइंडर समझ सकते हो। अज असी छोटे साहिबजादियां बारे गल करांगे, ते छोटे साहिबजादियां तो बारे गल करन तो पहले असी एक ब्रीफ हिस्ट्री आपां देखांगे, जस्ट टू सी भी साडा कॉन्टेक्स्ट की है इस वेले, जस्ट अ बिट बैकग्राउंड भी असी की किस टाइम एरा बारे गल कर रहे हां। सो तुसी अपने आप नू इस वेले इमेजिन योर सेल्फ, अपनी अखां बंद करके तुसी समझो भी तुसी इंडिया विच हैगे हो, इसलिए इंडिया या पाकिस्तान कोई है नहीं, सो यू आर इन द इंडियन सब कॉन्टिनेंट, ते इस वेले तुसी गुरु तेग बहादुर जी दे टाइम ते हैगे हो। तुसी उना तुसी अखा बंद करके तुसी अपने आप नू इमेजिन कर सकते हो, या तुसी सोच सकते हो हाँ असी इस एरा च गल कर रहे हो। गुरु तेग बहादुर जी इस वेले करंट गुरु हैगे ने, श्री गुरु गोबिंद सिंह साहिब जी इस वेले छोटे हैगे ने, उन्हों का नाम गोबिंद राय है, उस वेले गुरु नहीं बने। ते गुरु तेग बहादुर साहिब जी के दरबार विच कश्मीरी पंडित आते ने मदद वास्ते, क्योंकि औरंगजेब उन्होंने थ्रेटन कर रहा है टू कन्वर्ट दम टू इस्लाम। सो वाई इज औरंगजेब थ्रेटनिंग टू कन्वर्ट द कश्मीरी पंडित, भी जे पंडितों नू इस्लाम विच कन्वर्ट किया जा सकता है, फिर सारे हिंदुओं नू असी कन्वर्ट कर सकते हैं, क्योंकि पंडित आर दैट हाई स्पॉट, जे पंडित कन्वर्ट हो जाए तो फिर बाकी के भी हिंदू सारे इस्लाम भी मान जाएंगे। सो पंडित जिहड़े ने कश्मीरी पंडित, वो श्री गुरु तेग बहादुर साहिब जी को आते हैं उन्होंने दरबार विच उन्हों की मदद लैन वास्ते, ते उन्होंने दसिया जाता भी जिहड़ा भी गुरु तेग बहादुर जी के दरबार विच आता है ते किसी चीज़ की रिक्वेस्ट करता है, वो कभी खाली हाथ नहीं बाहर जाते। सो इस करके उन्होंने को आते हैं, उन्होंने पता है भी जिहड़े सिख गुरसिख हैगे ने, जिहड़े गुरु साहिब हैगे ने, वो रिलीजियस प्रोसीक्यूशन दे अगेंस्ट खड़े हुंदे ने। सो उन्हां कोल आंदे ने ते उन्हां नूं दसदे ने भी औरंगजेब सानू थ्रैटन कर रहा है, भी तुसीं आइदर इस्लाम मन्नो या असीं तुहानूं सारिआं नूं मार दांगे। जिहड़े छोटे गोबिंद राय हैगे ने, वो इत्थे आके गुरु साहिब जी नूं कहिंदे ने भी इह जिहड़ा मसला है इस वास्ते सिर्फ कोई महान इंसान ही इसनों ठीक कर सकता है, एंड वो महान इंसान की शहीदी दे नाल ही इत्थे जस्टिस हो सकता है। वो महान इंसान कौन है? गुरु तेग बहादुर साहिब जी, तुसी वो महान इंसान हैगे हो। सो द सन इज टेलिंग द फादर दैट ताडी शहीदी, योर डेथ, योर सैक्रीफाइस विल फिक्स द इशू दैट द पंडित्स आर फेसिंग, एंड दैट्स अ वेरी, आई थिंक इट्स अ वेरी बिग थिंग दी फ्रॉम अ फादर सन रिलेशनशिप। तुसी अपने बच्चे तो सुन रहे हो भी यस यू नीड टू गो एंड गिव योर सैक्रीफाइस, योर शहीदी। सो गुरु तेग बहादुर जी दिल्ली जाते ने तीन गुरसिखा नाल, भाई सती दास जी, भाई मती दास जी, भाई दयाल दास जी के नाल, ते उत्थे जाके जो औरंगजेब है उन्होंने दसदा भी तुसी इस्लाम मनो या तुसी तुहानू असीं मारिया जाएगा, वी विल परसिक्यूट यू। इत्थे एक साखी भी है भी इत्थे आई थिंक हुंदा भी
जादू वगैरह कुछ थ्री थिंग्स दैट गुरु साहिब डज बिफोर गेटिंग शहीद. बट बिकॉज टाइम वास्ते गुरु तेग बहादुर जी ने कहा भी जे मैं इस्लाम मनांगा तो फिर ए बाकी भी मनणगे. बट ऑब्वियसली गुरु तेग बहादुर साहिब जी ने नहीं मनिया. दैट्स अगेंस्ट रिलीजियस फ्रीडम. ही सैड भी नहीं असी दिस इज रोंग, तुसी किसी नू कन्वर्ट करन वास्ते थ्रेटन इदा नहीं कर सकते. ते इसलिए उन्हां नू फिर फांसी दिती गई सी. जिहड़े उन्हां दे नाल भी गुरसिख आए सीगे, भाई सती दास जी, भाई मती दास जी ते भाई दयाल दास जी, उन्हां नू भी शहीद कीता गया सीगा. फिर सानू साखी पता है भी उन्हां दा जिहड़ा संस्कार सीगा ओह होया सीगा. मैनूं असले उन्हां दा नाम उस गुरसिख दा नाम नहीं पता जिन्हां ने कि अपने घर नू अग ते ला के ते अंदर गुरु जी दा शरीर रख्या सीगा. ते फिर गुरु जी का जिहड़ा सिर सीगा उस सिर नू फिर वापस गोबिंद राय ते उन्हां दा परिवार वापस उन्हां नू दिता गया सीगा. फिर गुरु तेग बहादुर जी दे शहीदी तो बाद गुरु गोबिंद सिंह जी 10वें गुरु बन जाते ने. वो अपने गुरुशिप चे वो फॉर्मलाइज जो इन्ने साल तो हो रहा है उन्हों फॉर्मलाइज करते हैं. एंड वो खालसा साजना करते हैं इन अप्रैल 1699. ते वो गुरु बनते हैं एट द एज ऑफ 9. एंड थ्रू आउट हिज लाइफ असी देखते हैं भी गुरु गोबिंद सिंह जी मुगलों नाल लड़ाइया लड़ते ने. जिहड़े पहाड़ी राजे ने उन्हां दे नाल कन्फ्लिक्टेड ने. क्यों? नॉट बिकॉज गुरु जी वॉन्ट्स टू इंश्योर हिज रेन, बट जो पहाड़ी राजे ते मुगल कर रहे ने वो गलत है. देर अनजस्ट, देर टायरेंट्स लोगों मारते ने, लुटते ने, बहुत गलत चीजा करते ने. एंड गुरु जी स्टैंड अप अगेंस्ट दैट. एंड वो अपने खालसे नू दसते ने भी इदा दीयां चीजा असी नहीं सहंदे. वी हैव टू फाइट अगेंस्ट इट, इवन इफ इट मीनस डैथ. वी एक्सैप्ट डैथ बट वी डोंट एक्सैप्ट समथिंग दैट्स गोइंग रॉन्ग, समथिंग बैड दैट्स हैपनिंग. ते दिस लीड्स अस टू जो अज असी गल करांगे छोटे साहिबजाद्या बारे. गुरु जी दे चार साहिबजादे सीगे ते अज असी जिहड़े छोटे वाले साहिबजादे ने असी उन्हां बारे गल करांगे. सो बाबा जोरावर सिंह जी जिहड़े हैगे ने वो गुरु गोबिंद सिंह साहिब जी दे तीसरे साहिबजादे हन. उन्हां दे माता जी दा नाम माता जीतो जी है. उन्हां नू माता सुंदरी जी भी कहा जाता है. ते उन्हां दा जन्म 28 नवंबर 1696 का है आनंदपुर विखे. ते जदों आनंदपुर साहिब उन्हां नू छड़ना पैंदा है वो सिर्फ 9 साल दे हुंदे ने. ते इस पिक्चर च तुसी देख सकते हो भी राइट लैफ्ट वाले पासे ते बाबा फतेह सिंह जी हैगे ने. मिडल विच माता गुजरी जी हैगे ने, माता गुजर कौर. ते राइट वाले पासे ते बाबा जोरावर सिंह जी हैगे ने. फिर जिहड़े सब तो छोटे साहिबजादे हन उन्हां दा नाम बाबा फतेह सिंह जी है. उन्हां दे माता जी का नाम माता सुंदरी जी है, माता जीतो जी भी कहा जाता है. उन्हां दा जिहड़ा जन्म है वो 12 दसंबर 1699 आनंदपुर विखे हुंदा है. ते उन्हां कहा जाता है भी ए इतिहास दे सब तो छोटे शहीद हैगे ने. वैसटर्न हिस्ट्री, ईस्टर्न हिस्ट्री चे सब तो यंगेस्ट शहीद. वो सिर्फ आई थिंक 6 साल दे सी जदों उन्हां नू शहीद किया गया सीगा. जिहड़े दोनों छोटे साहिबजादे हन वो बहुत एजुकेटेड सीगे, बहुत छोटे सी, बट फिर भी दे वर ट्रेन्ड इन मार्शल आर्ट्स, गतका, हॉर्सबैक राइडिंग, स्विमिंग, आर्चरी, कीर्तन, गुरमुखी, संथिया, फारसी, इदा बहुत सारे लैंग्वेजेस ते एक्टिविटीज च बहुत इन्वॉल्व सी. इवन दो बहुत छोटे सीगे, बहुत छोटी उम्र तो ए करदे आ रहे ने. ते एस पिक्चर एस स्लाइड च तुसी देख सकते हो भी माता गुजरी जी ते जिहड़े छोटे साहिबजादे सी उन्हां नू सिरसा विखे गुरु गोबिंद सिंह जी तो वक्फ कीता जांदा है. इस च ए साखी सानू पता है इस ब्रीफली की हुंदा है भी जिहड़ा आनंदपुर साहिब हुंदा है इट्स अंडर अटैक क्योंकि जिहड़े टेंशन जिहड़े कॉन्फ्लिक्ट्स ने बिटवीन गुरु जी एंड द मुगल एम्पायर वो
ਉਹ ਜਿਹੜੇ ਕਨਫਲਿਕਟਸ ਨੇ ਇਟ ਬਿਕਮਸ ਵੈਰੀ ਟੈਂਸ ਐਂਡ ਲੜਾਈ ਸ਼ੁਰੂ ਹੋ ਜਾਂਦੀ ਹੈ ਫਿਰ ਤੋਂ ਇੱਥੇ ਬਹੁਤ ਸਾਰੇ ਜੰਗ ਲੜੇ ਜਾਂਦੇ ਨੇ ਆਈ ਥਿੰਕ ਸਪੈਸੀਫਿਕਲੀ ਮੈਨੂੰ ਇਹਦਾ ਨਾਮ ਨਹੀਂ ਯਾਦ ਬਟ ਜਿਹੜਾ ਔਰੰਗਜ਼ੇਬ ਹੈ ਉਹ ਐਟ ਅ ਪੁਆਇੰਟ ਸੌ ਖਾਂਦਾ ਕੁਰਾਨ ਤੇ ਵੀ ਮੈਂ ਤੁਹਾਡੇ ਪਰਿਵਾਰ ਤੇ ਜਿਹੜਾ ਫੋਰਟ ਹੈ ਜਿਹੜਾ ਕਿਲ੍ਹਾ ਹੈ ਅਸੀਂ ਉਸਨੂੰ ਨਹੀਂ ਅਟੈਕ ਕਰਾਂਗੇ ਉੱਥੇ ਖਾਣਾ ਬਹੁਤ ਘੱਟ ਗਿਆ ਸੀਗਾ ਪੀਣ ਨੂੰ ਨਹੀਂ ਕੁਛ ਸੀ ਖਾਣ ਨੂੰ ਕੁਛ ਨਹੀਂ ਸੀ ਬਹੁਤ ਸਾਰੇ ਗੁਰਸਿੱਖ ਜਿਹੜੇ ਸੀ ਸਿੰਘ ਬਹੁਤ ਸ਼ਹੀਦ ਹੋ ਰਹੇ ਸੀ ਤੇ ਜਿਹੜਾ ਔਰੰਗਜ਼ੇਬ ਹੈ ਹੀ ਸਵੇਅਰਸ ਔਨ ਦ ਕੁਰਾਨ ਵੀ ਅਸੀਂ ਤੁਹਾਨੂੰ ਨਹੀਂ ਕੁਛ ਕਰਾਂਗੇ ਓਬਵੀਅਸਲੀ ਔਰੰਗਜ਼ੇਬ ਬ੍ਰੇਕਸ ਹਿਸ ਵਾਓ ਜਿਹੜਾ ਸੌ ਖਾਂਦਾ ਹੈ ਕੁਰਾਨ ਤੇ ਉਹ ਤੋੜ ਦਿੰਦਾ ਹੈ ਤੇ ਉਹ ਫਿਰ ਤੋਂ ਫਿਰ ਵੀ ਅਟੈਕ ਕਰਦਾ ਔਨ ਐਨ ਆਲਰੇਡੀ ਵੀਕ ਐਂਡ ਫੋਰਟ ਐਮਬਸ਼ ਹੀ ਐਮਬਸ਼ ਇਜ਼ ਦਮ ਐਟ ਨਾਈਟ ਜਿਸ ਕਰਕੇ ਕਿ ਜਿਹੜਾ ਪਰਿਵਾਰ ਹੈ ਗੁਰੂ ਸਾਹਿਬ ਜੀ ਦਾ ਉਸ ਦੇ ਮੇਕ ਦ ਡਿਸੀਜਨ ਵੀ ਉਹਨਾਂ ਨੂੰ ਅਨੰਦਪੁਰ ਸਾਹਿਬ ਛੱਡਣਾ ਚਾਹੀਦਾ ਹੈ ਤੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਤੇ ਜਿਹੜੇ ਵੱਡੇ ਸਾਹਿਬਜ਼ਾਦੇ ਨੇ ਉਹ ਉੱਥੇ ਰਹਿਣਗੇ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੇ ਉਹ ਜਿਹੜਾ ਹੈਗਾ ਗੰਗੂ ਬ੍ਰਾਹਮਣ ਉਸਦੇ ਨਾਲ ਜਾਣਗੇ ਤੇ ਮਾਤਾ ਸਾਹਿਬ ਕੌਰ ਤੇ ਭਾਈ ਮਣੀ ਸਿੰਘ ਜੀ ਆਈ ਥਿੰਕ ਉਹ ਜਾਂ ਇੱਕ ਹੋਰ ਰੂਟ ਤੇ ਜਾਣਗੇ ਉਹ ਮੈਨੂੰ ਇਸ ਲਈ ਨਾਮ ਨਹੀਂ ਯਾਦ ਉਹ ਕਿੱਥੇ ਜਾਂਦੇ ਨੇ ਬਟ ਉਹ ਤਿੰਨ ਇਹ ਸੈਪਰੇਟ ਪਾਥਸ 'ਚ ਸਾਰੇ ਸੈਪਰੇਟ ਹੋ ਜਾਂਦੇ ਨੇ ਜਿਹੜਾ ਗੰਗੂ ਬ੍ਰਾਹਮਣ ਹੈ ਰਸੋਈ 'ਚ ਕੰਮ ਜਿਹੜੇ ਕਰਦੇ ਨੇ ਉਹ ਆਪਣੇ ਨਾਲ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਲੈ ਜਾਂਦੇ ਨੇ ਬਟ ਗਰੀਡ ਵਿੱਚ ਆ ਕੇ ਉਹਨਾਂ ਦੇਖਦਾ ਵੀ ਇਹਨਾਂ ਕੋਲ ਸੋਨੇ ਦੇ ਸਿੱਕੇ ਹੁੰਦੇ ਨੇ ਤੇ ਰਾਤ ਨੂੰ ਸੋਨੇ ਦੇ ਸਿੱਕਿਆਂ ਨੂੰ ਚੋਰੀ ਕਰ ਲੈਂਦਾ ਤੇ ਉਹ ਐਕਚੁਲੀ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਦਿੰਦਾ ਹੀ ਟਰਨਸ ਦੈਮ ਇਨਟੂ ਵਜ਼ੀਰ ਖਾਨ ਥਿੰਕਿੰਗ ਦੈਟ ਉਹ ਮੈਨੂੰ ਬਹੁਤ ਪੈਸਾ ਮਿਲੇਗਾ ਆਈ ਵਿਲ ਗੈਟ ਅ ਗੁੱਡ ਜੋਬ ਇਨ ਹਿਸ ਕੋਰਟ ਸੋ ਸੀਇੰਗ ਦੈਟ ਦੇ ਆਰ ਵਾਂਟਡ ਉਹਨਾਂ ਨੂੰ ਗ੍ਰਿਫਤਾਰ ਕਰਾ ਦਿੰਦਾ ਇੱਥੇ ਤੁਸੀਂ ਪਿਕਚਰ 'ਚ ਵੀ ਦੇਖ ਸਕਦੇ ਹੋ ਵੀ ਹੀ ਟਰਨਸ ਦੈਮ ਇਨ ਉਹਨਾਂ ਨੂੰ ਫਿਰ ਮਾਤਾ ਸਾਹਿਬ ਮਾਤਾ ਗੁਜਰੀ ਜੀ ਨੂੰ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਫਿਰ ਸਰਹਿੰਦ ਲੈ ਕੇ ਜਾਇਆ ਜਾਂਦਾ ਜਿੱਥੇ ਉਹਨਾਂ ਨੂੰ ਫਿਰ ਠੰਡੇ ਬੁਰਜ 'ਚ ਰੱਖਿਆ ਜਾਂਦਾ ਠੰਡਾ ਜਿਹੜਾ ਬੁਰਜ ਹੈ ਅੱਜ ਤੁਸੀਂ ਵੀ ਨੋ ਦਿਸ ਬਾਈ ਫਤਿਹਗੜ੍ਹ ਸਾਹਿਬ ਉੱਥੇ ਜਿਹੜਾ ਗੁਰਦੁਆਰਾ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੁਣ ਉੱਥੇ ਬਣਿਆ ਹੋਇਆ ਤੇ ਇੱਥੇ ਉਹਨਾਂ ਨੂੰ ਰੱਖਿਆ ਜਾਂਦਾ ਵਾਇਲ ਦੇ ਆਰ ਅਰੈਸਟਡ ਇਟਸ ਵੈਰੀ ਕੋਲਡ ਉੱਥੇ ਨਾ ਕੋਈ ਦੀਵਾਰਾਂ ਨਹੀਂ ਹੈਗੀਆਂ ਕੋਈ ਉਸ ਜ਼ਮਾਨੇ 'ਚ ਕੋਈ ਇੰਸੂਲੇਸ਼ਨ ਜਾਂ ਗਰਮ ਉਹਨਾਂ ਕੋਲ ਕੱਪੜੇ ਵੀ ਨਹੀਂ ਸੀਗੇ ਤੇ ਇੱਕ ਗੁਰਸਿੱਖ ਹੁੰਦਾ ਜਿਹੜਾ ਕਿ ਉਹਨਾਂ ਨੂੰ ਰਾਤ ਨੂੰ ਗਰਮ ਦੁੱਧ ਲਿਆਉਂਦੇ ਨੇ ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਬਟ ਇੱਥੇ ਉਹਨਾਂ ਨੂੰ ਰੱਖਿਆ ਜਾਂਦਾ ਫੋਰ ਕੁਆਇਟ ਸਮ ਟਾਈਮ ਬਿਫੋਰ ਦੇਅਰ ਸ਼ਹੀਦੀ ਐਟ ਦੀ ਐਂਡ ਸੋ ਵਾਇਲ ਦੇ ਲਿਵ ਦੇਅਰ ਵਾਇਲ ਦੇ ਆਰ ਅਰੈਸਟਡ ਉਹਨਾਂ ਨੂੰ ਉੱਥੇ ਜਦੋਂ ਪ੍ਰੈਜੈਂਟ ਕੀਤਾ ਜਾਂਦਾ ਹੈ ਉਹਨਾਂ ਨੂੰ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਉਹਨਾਂ ਨੂੰ ਵਜ਼ੀਰ ਜਿਹੜਾ ਹੈਗਾ ਵਜ਼ੀਰ ਖਾਨ ਉਹਨਾਂ ਦੇ ਅਦਾਲਤ ਵਿੱਚ ਲੈ ਕੇ ਉਹਨਾਂ ਦੇ ਹਿਸ ਕੋਰਟ ਉੱਥੇ ਲੈ ਕੇ ਜਾਇਆ ਜਾਂਦਾ ਹੈ ਵਜ਼ੀਰ ਖਾਨ ਨੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਇਸਲਾਮ ਪ੍ਰਵਾਨ ਕਰਨ ਲਈ ਕਿਹਾ ਥਿੰਕਿੰਗ ਦੈਟ ਉਹ ਛੋਟੇ ਨੇ ਉਹਨਾਂ ਨੂੰ ਇੰਨੀ ਸਮਝ ਨਹੀਂ ਹੈ ਉਮਰ 'ਚ ਇੰਨੇ ਵੱਡੇ ਨਹੀਂ ਹੈਗੇ ਉਹਨਾਂ ਨੂੰ ਬ੍ਰਾਈਬ ਕਰਦਾ ਵੀ ਤੁਸੀਂ ਖਿਡੌਣੇ ਲੈ ਲਿਓ ਮਹਿਲ ਤੁਹਾਡਾ ਹੋਏਗਾ ਖਾਣਾ ਪੀਣਾ ਐਸ਼ ਵਾਲਾ ਜ਼ਿੰਦਗੀ ਤੁਸੀਂ ਜੀਓਗੇ ਬਟ ਯੂ ਹੈਵ ਟੂ ਐਕਸੈਪਟ ਇਸਲਾਮ ਫਸਟ ਯੂ ਹੈਵ ਟੂ ਲੀਵ ਯੂਰ ਸਿੱਖੀ ਐਂਡ ਯੂ ਹੈਵ ਟੂ ਐਕਸੈਪਟ ਇਸਲਾਮ ਸੋ ਦਿਸ ਵਾਜ ਵਜ਼ੀਰ ਖਾਨ ਪਥੈਰਿਕ ਅਟੈਂਪਟ ਟੂ ਐਂਡ ਦ ਗੁਰੂਸ਼ਿਪ ਦੀ ਗੁਰੂ ਲਿਨੀਏਜ ਉਹਨਾਂ ਦੇ ਪਰਿਵਾਰ ਨੂੰ ਤੋੜਨ ਵਾਸਤੇ ਦਿਸ ਵਾਜ ਹਿਸ ਪਥੈਰਿਕ ਅਟੈਂਪਟ ਥਿੰਕਿੰਗ ਵੀ ਇਹ ਛੋਟੇ ਬੱਚੇ ਨੇ ਇਹ ਦੇਖਣਗੇ ਵੀ ਹਾਂ ਸਾਨੂੰ ਬਹੁਤ ਅੱਛੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ ਅਸੀਂ ਇਸਲਾਮ ਮੰਨਣਗੇ ਪਰ ਓਬਵੀਅਸਲੀ ਜਿਹੜੇ ਸਾਹਿਬਜ਼ਾਦੇ ਨੇ ਉਹ ਬਹੁਤ ਸਮਝਦਾਰ ਨੇ ਦੇਰ ਦ ਗੁਰੂਸ ਚਿਲਡਰਨ ਆਫਟਰ ਆਲ ਉਹਨਾਂ ਨੂੰ ਪਤਾ ਹੈ ਉਹਨਾਂ ਨੂੰ ਸਮਝ ਹੈ ਬਿਟਵੀਨ ਰਾਈਟ ਐਂਡ ਰੋਂਗ ਦ ਸਾਹਿਬਜ਼ਾਦੇ ਅਗੇਨ ਆਰ ਟੂ ਸਮਾਰਟ ਉਹਨਾਂ ਨੂੰ ਪਤਾ ਹੈ ਵੀ ਉਹ ਕੀ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਜਿਹੜਾ ਦੂਜਾ ਦਿਨ ਹੈ ਦ ਨੈਕਸਟ ਡੇ ਵਨ ਦੇ ਕਮ ਇਨ ਉਹਨਾਂ ਨੂੰ ਇੱਕ ਛੋਟਾ ਦਰਵਾਜ਼ਾ ਦਿੱਤਾ ਜਾਂਦਾ ਇਨਸਟੈਡ ਆਫ ਓਪਨਿੰਗ ਦੀ ਇੰਟਾਇਰ ਡੋਰ ਪੂਰਾ ਦਰਵਾਜ਼ਾ ਖੋਲਣ ਦੀ ਬਜਾਏ ਜਿਹੜਾ ਛੋਟਾ ਵਾਲਾ ਹਿੱਸਾ ਉਹ ਖੋਲਿਆ ਜਾਂਦਾ ਵੀ ਉਹਨਾਂ ਨੂੰ
ਜਦੋਂ ਅੰਦਰ ਜਾਣਗੇ ਉਹਨਾਂ ਨੂੰ ਝੁਕਣਾ ਪਏਗਾ, ਉਹਨਾਂ ਜਿਹੜਾ ਸਿਰ ਹੈ ਉਹ ਥੱਲੇ ਉਹ ਕਰਨਗੇ, ਤੇ ਉਹ ਇਨ ਪ੍ਰੋਸੈਸ ਉਹ ਮੈਨੂੰ ਫਿਰ ਐਜ਼ ਵਜ਼ੀਰ ਖਾਨ ਨੂੰ ਉਹ ਸਿਰ ਆਪਣਾ ਝੁਕਾਉਣਗੇ। ਛੋਟੇ ਸਾਹਿਬਜ਼ਾਦੇ ਅਗੈਨ ਟੂ ਸਮਾਰਟ, ਉਹ ਆਪਣਾ ਪੈਰ ਰੱਖਦੇ ਨੇ ਵੀ ਤੇਰੀ ਅਦਾਲਤ ਵਿੱਚ ਸਭ ਤੋਂ ਪਹਿਲੇ ਸਾਡੀ ਜੁੱਤੀ ਜਾਂਦੀ ਹੈ, ਇਨਸਟੈਡ ਆਫ ਆਵਰ ਹੈਡ ਆਵਰ ਫੀਟ ਗੋ ਫਰਸਟ। ਅਗੈਨ ਉਹਨਾਂ ਨੂੰ ਫਿਰ ਤੋਂ ਕਿਹਾ ਜਾਂਦਾ ਹੈ ਵੀ ਤੁਸੀਂ ਇਸਲਾਮ ਮੰਨੋ, ਤੁਹਾਨੂੰ ਚੀਜ਼ਾਂ ਦਿੱਤੀਆਂ ਜਾਣਗੀਆਂ, ਤੁਹਾਡੇ ਸਿੱਖੀ 'ਚ ਤੁਹਾਡੇ ਵਾਸਤੇ ਹੁਣ ਕੁਛ ਨਹੀਂ ਰਹਿ ਗਿਆ, ਸਾਰਿਆਂ ਨੂੰ ਮਾਰਿਆ ਜਾ ਰਿਹਾ ਹੈ, ਦੇਰ ਇਜ਼ ਨਥਿੰਗ ਲੈਫਟ ਫੋਰ ਯੂ ਐਟ ਹੋਮ, ਤੁਸੀਂ ਇੱਥੇ ਸਾਡੇ ਨਾਲ ਰਹੋ, ਇਸਲਾਮ ਮੰਨੋ। ਪਰ ਅਗੈਨ ਆਉਂਦੇ ਨੇ ਦਰਬਾਰ ਵਿੱਚ, ਦੇ ਕਮ ਟੂ ਹਿਜ਼ ਅਦਾਲਤ ਐਂਡ ਦੇ ਐਡਰੈਸ ਦ ਕੋਰਟ ਵਿਦ ਦੇਅਰ ਫਤਿਹ, ਦੇ ਆਰ ਬ੍ਰਾਈਬਡ ਟੂ ਕਨਵਰਟ, ਦੇ ਰਿਫਿਊਜ਼। ਉਹ ਕਹਿੰਦੇ ਨੇ ਵੀ ਸਾਨੂੰ ਪਰਵਾਹ ਨਹੀਂ ਹੈ, ਜੋ ਵੀ ਵਰਲਡਲੀ ਪੋਜੈਸ਼ਨਸ ਯੂ ਆਰ ਗਿਵਿੰਗ ਅਸ, ਯੂ ਆਰ ਬ੍ਰਾਈਬਿੰਗ ਅਸ, ਵੀ ਡੋਂਟ ਕੇਅਰ ਫੋਰ ਦੈਟ। ਸਾਨੂੰ ਸਾਡੀ ਸਿੱਖੀ ਪਿਆਰੀ ਹੈ, ਸਾਨੂੰ ਸਾਡੀ ਬਾਣੀ ਤੇ ਬਾਣਾ ਪਿਆਰਾ ਹੈ, ਵੀ ਡੋਂਟ ਕੇਅਰ ਫੋਰ ਯੂਰ ਪਥੈਟਿਕ ਅਟੈਂਪਟਸ ਟੂ ਟ੍ਰਾਈ ਟੂ ਕਨਵਰਟ ਅਸ। ਆਵਰ ਸਿੱਖੀ ਇਜ਼ ਆਵਰ ਬਿਗੇਸਟ ਗਿਫਟ। ਉਸ ਇਨ ਵਜ਼ੀਰ ਖਾਨਸ ਕੋਰਟ ਉੱਥੇ ਕਾਜ਼ੀ ਹੁੰਦਾ ਹੈ, ਕਾਜ਼ੀ ਦਾ ਨਾਮ ਨਹੀਂ ਮੈਨੂੰ ਇਸ ਲਈ ਚੇਤੇ, ਬਟ ਉਹ ਗੁਰੂ ਜੀ, ਵੀ ਨੋ ਦਿਸ ਸਾਖੀ, ਵੀ ਸੀਨ ਇਟ ਇਨ ਦਾ ਮੂਵੀਜ਼ ਐਸ ਵੈਲ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ, ਆਈ ਥਿੰਕ ਹੀ ਕਾਲਸ ਹਿਮ ਅ ਸਨੇਕ, ਅ ਸੱਪ, ਦੇਅਰਫੋਰ ਹਿਸ ਚਿਲਡਰਨ ਆਰ ਪਜੰਗ, ਐਂਡ ਦੈਟਸ, ਹੁਣ ਅੱਜ ਵੀ ਆਰ ਪ੍ਰਾਊਡ ਆਫ ਦੈਟ, ਐਂਡ ਅਸੀਂ ਤਾਂ ਹੀ ਜਿਹੜੇ ਛੋਟੇ ਯੰਗ ਖਾਲਸਾਜ ਨੇ ਉਹਨਾਂ ਨੂੰ ਅਸੀਂ ਪਜੰਗ ਜਾਂ ਪਜੰਗੀ ਕਹਿੰਦੇ ਨੇ ਅੱਜ, ਬਿਕੋਜ਼ ਆਫ ਦੈਟ ਇੰਸੀਡੈਂਟ। ਦੇ ਕੰਟੀਨਿਊ ਟੂ ਲਿਵ ਇਨ ਠੰਡਾ ਬੁਰਜ, ਉਹਨਾਂ ਨੂੰ ਉੱਥੇ ਰੱਖਿਆ ਜਾਂਦਾ ਹੈ, ਉਹਨਾਂ ਨੂੰ ਨਾ ਕੋਈ ਖਾਣਾ ਦਿੱਤਾ ਜਾਂਦਾ, ਨਾ ਕੋਈ ਪੀਣ ਨੂੰ ਕੁਛ ਦਿੱਤਾ ਜਾਂਦਾ ਹੈ ਉਹਨਾਂ ਨੂੰ, ਪਰ ਲੁਕ ਕੇ ਇੱਕ ਗੁਰਸਿੱਖ ਗਰਮ ਦੁੱਧ ਪਰ ਲੈ ਕੇ ਆਉਂਦਾ। ਵਜ਼ੀਰ ਖਾਨਸ ਵਾਈਫ ਲੁਕਸ ਐਟ ਦਿਸ ਐਂਡ ਸੈਜ਼, ਵੀ ਵਟ ਟਾਈਪ ਆਫ ਪਰਸਨ ਆਰ ਯੂ, ਦੇ ਆਰ ਚਿਲਡਰਨ। ਇੱਕ ਓਲਡ ਲੇਡੀ, ਮਾਤਾ ਗੁਜਰੀ ਜੀ ਬਹੁਤ ਬਜ਼ੁਰਗ ਨੇ, ਤੁਸੀਂ ਕਿਸ ਕਿਸਮ ਦੇ ਇਨਸਾਨ ਹੋ ਵੀ ਤੁਸੀਂ ਉਹਨਾਂ ਨੂੰ ਉੱਠ ਠੰਡੇ ਬੁਰਜ 'ਚ ਰੱਖ ਰਹੇ ਹੋ, ਨਾ ਕੁਛ ਖਾਣ ਨੂੰ ਦੇ ਰਹੇ ਹੋ, ਪੀਣ ਨੂੰ ਦੇ ਰਹੇ ਹੋ, ਜਦੋਂ ਵੀ ਉਹ ਆਉਂਦੇ ਨੇ ਤੁਹਾਡੇ ਕੋਰਟ ਵਿੱਚ, ਯੂ ਆਰ ਟੈਲਿੰਗ ਦੈਮ ਟੂ ਕਨਵਰਟ, ਯੂ ਆਰ ਨਾਟ ਟ੍ਰੀਟਿੰਗ ਦੈਮ ਪ੍ਰੋਪਰਲੀ, ਦੇ ਆਰ ਲਿਟਲ ਚਿਲਡਰਨ, ਵਟ ਟਾਈਪ ਆਫ ਅ ਪਰਸਨ ਆਰ ਯੂ। ਵਜ਼ੀਰ ਖਾਨ ਵਾਈਫ ਰੈਕਗਨਾਈਜ਼ ਦਿਸ, ਪਰ ਉਹ ਫਿਰ ਵੀ ਕਹਿੰਦੇ ਨਹੀਂ, ਮੈਂ ਚਾਹੁੰਦਾ, ਆਈ ਐਮ ਸੈਟ ਔਨ ਦਿਸ ਪਾਥ ਟੂ ਡਿਸਟਰੋਏ ਦ ਗੁਰੂਜ਼ ਲਿਨੀਏਜ ਐਂਡ ਆਈ ਵਿਲ ਡੂ ਦੈਟ। ਅਲਟੀਮੇਟਲੀ ਵਜ਼ੀਰ ਖਾਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਇੱਕ ਕਾਂਧ ਵਿੱਚ ਸ਼ਹੀਦ, ਦੇਅਰ ਗਿਵਨ ਦੇਅਰ ਸ਼ਹੀਦੀ, ਦੇਅਰ ਬ੍ਰਿਕਡ ਅਲਾਈਵ, ਦੇਅਰ ਟੋਲਡ ਟੂ ਕਨਵਰਟ ਔਰ ਫੇਸ ਡੈਥ। ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ, ਅਗੈਨ ਦੇ ਵਰ ਟੂ ਸਮਾਰਟ, ਦੇ ਸਾ ਥਰੂ ਹਿਸ ਡੀਵੀਅਸ ਪਲਾਨਸ ਐਂਡ ਦੇ ਚੋਜ਼ ਡੈਥ ਓਵਰ ਹਿਸ ਅਟੈਂਪਟਸ ਟੂ ਕਨਵਰਟ ਦੈਮ ਐਨੀ ਡੇ। ਇੱਥੇ ਦਿਸ ਇਜ਼ ਐਨ ਇੰਪੋਰਟੈਂਟ ਪਲੇਸ ਫੋਰ ਅਸ ਟੂ ਰਿਫਲੈਕਟ, ਐਂਡ ਸਾਨੂੰ ਦੇਖਣਾ ਚਾਹੀਦਾ ਵੀ ਇੱਥੇ ਹੋ ਕੀ ਰਿਹਾ। ਯੈਸ, ਦੇਅਰ ਬੀਇੰਗ ਬ੍ਰਿਕਡ ਅਲਾਈਵ, ਉਹਨਾਂ ਨੂੰ ਸਮਝ ਹੈ ਵੀ ਨਹੀਂ, ਅਸੀਂ ਵੀ ਸ਼ੁਡਨਟ ਇਨਫੋਰਸ ਦੈਟ, ਯੈਸ ਯੂ ਸ਼ੁਡ ਗਿਵ ਅਪ, ਬਿਕਾਜ਼ ਉਹਨਾਂ ਨੂੰ ਪਤਾ ਵੀ ਜੇ ਅਸੀਂ ਹਾਰ ਮੰਨ ਗਏ ਇੱਥੇ, ਤੇ ਫਿਰ ਵਟ ਟਾਈਪ ਆਫ ਮੈਸੇਜ ਆਰ ਵੀ ਗਿਵਿੰਗ ਟੂ ਆਵਰ ਗੁਰਸਿੱਖਸ, ਟੂ ਦ ਪੀਪਲ ਅਰਾਊਂਡ ਅਸ, ਦੈਟ ਇਫ ਵੀ ਕੈਨ ਗਿਵ ਅਪ ਦੈਨ ਇਟ ਮੀਨਸ ਦੈਟ ਯੈਸ ਇਟਸ ਓਕੇ ਟੂ ਗਿਵ ਅਪ ਐਂਡ ਇਟਸ ਓਕੇ ਟੂ ਐਕਸੈਪਟ tyranny and injustice, but no, ਉਹਨਾਂ ਨੂੰ ਪਤਾ ਵੀ ਨਹੀਂ, ਅਸੀਂ ਇਹ ਕਰਾਂਗੇ ਤੇ ਲੋਕਾਂ ਨੂੰ ਫਿਰ ਗਲਤ ਮੈਸੇਜ ਮਿਲੇਗਾ, we have to stand up against this, if it means death then yes we accept death over this any day. While they're being bricked alive, ਉਹ ਆਪਣਾ ਨਿਤਨੇਮ ਦਾ ਪਾਠ ਕਰਦੇ ਨੇ, ਆਈ ਨੋ ਮੂਵੀਜ਼ 'ਚ ਵੀ ਅਸੀਂ ਦੇਖਦੇ ਹਾਂ ਵੀ ਉਹ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਅਖੀਰ ਵਿੱਚ ਉਹ ਜਕਾਰੇ ਵੀ ਛੱਡਦੇ ਨੇ, ਉਹ ਆਪਣਾ ਇਨ ਦਾ ਮੂਵੀ ਅਸੀਂ ਇਹ ਵੀ ਦੇਖਦੇ ਹਾਂ ਵੀ ਉਹਨਾਂ ਨੂੰ ਜਾਣ ਤੋਂ ਪਹਿਲੇ ਮਾਤਾ ਗੁਜਰੀ ਜੀ ਤਿਆਰ ਕਰਕੇ ਜਾਂਦੇ ਨੇ, ਉਹਨਾਂ ਨੂੰ ਸੋਹਣੇ ਕੱਪੜੇ ਪਾ ਕੇ ਭੇਜਦੇ ਨੇ, ਬਾਣੇ ਵਿੱਚ ਭੇਜਦੇ ਨੇ, ਉਹ ਆਪਣਾ ਬਾਣਾ ਤੇ ਬਾਣੀ ਪੱਕਾ ਰੱਖਦੇ ਨੇ, ਐਂਡ ਦੇ ਯੂਜ਼ ਦਾ ਬਾਣੀ ਐਜ਼ ਦੇਅਰ ਸਟਰੈਂਥ ਟੂ ਇੰਡਿਓਰ, ਜਿਹੜੀ ਉਹਨਾਂ ਨੂੰ ਸ਼ਹੀਦੀ ਦਿੱਤੀ ਜਾ ਰਹੀ ਹੈ, ਟੂ ਇੰਡਿਓਰ, ਜਿਹੜੀ ਉਹਨਾਂ ਦੇ ਅਰਾਊਂਡ ਇੱਕ ਦੀਵਾਰ ਬਣਾਈ ਜਾ ਰਹੀ ਹੈ। At the ends, una de sir par katte gaye sige, jehda brick wall si, it wasn't enough to kill them, they were too strong for that, so un jehde persecutors sige una nu fir chakuan naal una de fir sir unhanne katte. Noora Mahi ik siya, who was the person who conveyed the message of their shahidi, ਨੂਰਾ ਮਾਹੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਸ਼ਹੀਦੀ ਬਾਰੇ ਉਹਨਾਂ ਨੂੰ ਦੱਸਿਆ ਜਾ ਕੇ, ਇਸ ਵੇਲੇ ਤੱਕ ਬਾਬਾ
ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ ਵੀ ਸ਼ਹੀਦ ਹੋ ਗਏ ਨੇ, ਜਿਹੜੇ ਪੰਜ ਪਿਆਰੇ ਨੇ ਉਹਨਾਂ ਵਿੱਚੋਂ ਵੀ ਆਈ ਥਿੰਕ ਹੋ ਗਏ ਨੇ ਸ਼ਹੀਦ। ਮੈਨੂੰ ਹੁਣ ਐਸੇ ਐਗਜੈਕਟਲੀ ਨਾਮ ਨਹੀਂ ਪਤਾ, ਬਟ ਆਈ ਥਿੰਕ ਚਮਕੌਰ ਦੀ ਗੜੀ ਜਿਹੜੀ ਲੜਾਈ ਹੈ ਉਹ ਹੋ ਚੁੱਕੀ ਹੈ। ਜਿਹੜਾ ਨੂਰਾ ਮਾਹੀ ਹੈ ਉਹ ਆ ਕੇ ਗੁਰੂ ਸਾਹਿਬ ਜੀ ਨੂੰ ਦੱਸਦਾ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਤੇ ਮਾਤਾ ਗੁਜਰੀ ਜੀ ਜਿਹੜੇ ਹੈਗੇ ਨੇ ਉਹ ਸ਼ਹੀਦ ਹੋ ਗਏ ਨੇ, ਤੇ ਦੇ ਹੈਵ ਮੈਟ ਵਿਦ ਵਾਹਿਗੁਰੂ ਹੋਪਫੁਲੀ। ਫਿਰ ਕੀ ਹੁੰਦਾ, ਸੋ ਆਫਟਰ ਦੇਅਰ ਸ਼ਹੀਦੀ ਜਿਹੜਾ ਹੁੰਦਾ ਸੀ ਟੋਡਰਮੱਲ, ਹੀ ਵਾਜ਼ ਅ ਮਰਚੈਂਟ, ਹਿੰਦੂ ਮਰਚੈਂਟ, ਜਿਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਸੀਗਾ। ਤੇ ਦ ਸਾਖੀ ਦੈਟ ਹੈਪਨਸ ਇਜ਼ ਦੈਟ ਇੱਕ ਸੈਕਿੰਡ ਮੈਨੂੰ ਸੋ ਉਹ ਸਰਹਿੰਦ ਦਾ ਇੱਕ ਅਮੀਰ ਹਿੰਦੂ ਮਰਚੈਂਟ ਸੀਗੇ, ਤੇ ਉਹਨਾਂ ਨੇ ਸੰਸਕਾਰ ਕੀਤਾ 26 December 1705 ਨੂੰ। ਤੇ ਵਟ ਹੈਪਨਸ ਇਜ਼ ਦੈਟ ਵੀ ਜਿਹੜਾ ਵਜ਼ੀਰ ਖਾਨ ਹੈ, ਹੀ ਸੈਜ਼ ਵੀ ਇਫ ਯੂ ਵਾਂਟ ਟੂ ਡੂ ਦੇਅਰ ਸੰਸਕਾਰ, ਇਫ ਯੂ ਵਾਂਟ ਟੂ ਕ੍ਰਿਮੇਟ ਦੈਮ, ਦੈਨ ਯੂ ਹੈਵ ਟੂ ਫਾਈਂਡ ਗੋਲਡ ਕੋਇਨਸ, ਯੂ ਹੈਵ ਟੂ ਗਿਵ ਮੀ ਦੋਜ਼ ਮੈਨੀ ਗੋਲਡ ਕੋਇਨਸ, ਜਿੰਨੀ ਥਾਂ ਚਾਹੀਦੀ ਹੈ, ਜਿੰਨੀ ਜ਼ਮੀਨ ਚਾਹੀਦੀ ਹੈ, ਫਾਈਂਡ ਇਨਫ ਗੋਲਡ ਕੋਇਨਸ ਟੂ ਕਵਰ ਦੈਟ ਲੈਂਡ, ਜਿੰਨੀ ਥਾਂ ਚਾਹੀਦੀ ਹੈ ਵਿਦ ਗੋਲਡ ਕੋਇਨਸ, ਗਿਵ ਮੀ ਆਲ ਆਫ ਦੋਜ਼ ਗੋਲਡ ਕੋਇਨਸ ਐਂਡ ਆਈ ਵਿਲ ਲੈਟ ਯੂ ਕ੍ਰਿਮੇਟ ਦੈਮ, ਇਫ ਯੂ ਡੋਂਟ ਫਾਈਂਡ ਇਨਫ ਗੋਲਡ ਕੋਇਨਸ ਟੂ ਕਵਰ ਜਿਹੜੀ ਉਹ ਜ਼ਮੀਨ ਹੈ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਕਰਨਾ ਚਾਹੁੰਦੇ ਹੋ, ਯੂ ਵੋਂਟ ਬੀ ਅਲਾਊਡ ਟੂ ਕ੍ਰਿਮੇਟ ਦੈਮ ਪ੍ਰੋਪਰਲੀ। ਜਿਹੜਾ ਟੋਡਰਮੱਲ ਹੈ, ਪਰ ਹੀ ਫਾਈਂਡਸ, ਹੀ ਕਲੈਕਟਸ ਸੋਨੇ ਦੇ ਸਿੱਕੇ ਇਨਫ ਵੀ ਉਹ ਥਾਂ ਤੇ ਉਹ ਜ਼ਮੀਨ ਤੇ ਉਹ ਕਵਰ ਕਰ ਸਕਦਾ ਹੈ, ਤੇ ਉਹਨਾਂ ਦਾ ਫਿਰ ਉਹ ਸੰਸਕਾਰ ਕਰ ਦਿੰਦਾ ਹੈ ਔਨ 26 December 1705। ਤੇ ਇਹ ਇੱਕ ਵੀਡੀਓ ਹੈ, ਪਾਪਾ ਤੁਸੀਂ ਮੈਨੂੰ ਦੱਸ ਦਿਓ ਜੇ ਕਰਨੀ ਹੈ ਪਲੇ। Oh, I think Hoagie. So, ਇਹ ਇੱਕ ਵੀਡੀਓ ਹੈ ਜਿਹੜੀ ਪਾਪਾ ਨੇ ਲੱਭੀ ਸੀ, ਤੇ ਪਾਪਾ ਆਈ ਥਿੰਕ ਯੂ ਕੈਨ ਐਕਸਪਲੇਨ ਵੀ ਇਹ ਵੀਡੀਓ ਕੀ ਹੈ, ਦੈਨ ਆਈ ਕੈਨ ਪਲੇ ਇਟ। ਇਹ ਆਪਣਾ ਚਮਕੌਰ ਸਾਹਿਬ ਗੁਰਦੁਆਰਾ ਜਿਹੜਾ ਹੈ, ਉੱਥੇ ਇੱਕ ਪੱਥਰ ਦੇ ਉੱਤੇ ਉਹਨਾਂ ਨੇ ਕਸ਼ਮੀਰੀ ਪੰਡਿਤਾਂ ਨੇ ਜਿਹੜਾ ਇੱਕ ਗੁਰੂ ਸਾਹਿਬ ਨੂੰ ਧੰਨਵਾਦ ਦਾ ਨੋਟ ਭੇਜਿਆ ਸੀ, ਉਹ ਜਿਹੜਾ ਇੱਕ ਉਹਨਾਂ ਦਾ ਨੋਟ ਹੈ, ਉਹਨਾਂ ਦਾ ਜਿਹੜੀ ਚਿੱਠੀ ਹੈ, ਉਸ ਨੂੰ ਉੱਥੇ ਚਮਕੌਰ ਸਾਹਿਬ ਗੁਰਦੁਆਰੇ ਦੇ ਵਿੱਚ ਉਹਨਾਂ ਨੇ ਲਿਖ ਕੇ ਲਾਇਆ ਹੋਇਆ। ਜਿਸ ਤਰ੍ਹਾਂ ਇਹਨੇ ਬੱਚੇ ਨੇ ਵੀ ਜ਼ਿਕਰ ਕੀਤਾ ਕਿ ਔਰੰਗਜ਼ੇਬ ਦੀ ਜਿਹੜੀ ਸਾਜ਼ਿਸ਼ ਸੀਗੀ ਕਿ ਕਸ਼ਮੀਰੀ ਪੰਡਿਤ ਜਿਹੜੇ ਨੇ, ਕਿਉਂਕਿ ਉਹ ਕਾਫੀ ਉੱਚ ਕੋਟੀ ਦੇ ਬ੍ਰਾਹਮਣ ਜਾਂ ਪੰਡਿਤ ਜਿਹੜੇ ਨੇ ਉਹ ਮੰਨੇ ਜਾਂਦੇ ਨੇ, ਵੀ ਜੇ ਉਹਨਾਂ ਨੂੰ ਕਨਵਰਟ ਕਰ ਲਿਆ ਜਾਏਗਾ ਤੇ ਬਾਕੀ ਸਾਰੀ ਹਿੰਦੂ ਕੌਮ ਜਿਹੜੀ ਹੈ ਉਹ ਤੇ ਬੜੀ ਈਜ਼ੀਲੀ ਕਨਵਰਟ ਹੋ ਜਾਏਗੀ। ਸੋ ਇਸ ਕਰਕੇ ਉਹਨਾਂ ਨੂੰ ਕਨਵਰਟ ਕਰਨ ਦੇ ਵਾਸਤੇ ਟਾਰਗੇਟ ਕੀਤਾ ਗਿਆ ਸੀ, ਤੇ ਕਸ਼ਮੀਰੀ ਪੰਡਿਤ ਜਿਹੜੇ ਸੀਗੇ ਉਹਨਾਂ ਨੇ ਫਿਰ ਗੁਰੂ ਸਾਹਿਬ ਨੂੰ ਇੱਕ ਚਿੱਠੀ ਲਿਖੀ ਸੀ, ਔਰ ਉਸ ਤੋਂ ਬਾਅਦ ਮੈਂ ਉਹ ਦੁਬਾਰਾ ਚਿੱਠੀ ਨਹੀਂ ਦੇਖੀ, ਲੇਕਿਨ ਇਹ ਲਿਖਿਆ ਮੈਂ ਕਿਤੇ ਪੜ੍ਹਿਆ ਕਿ 1995 ਦੇ ਵਿੱਚ 1995 ਦੇ ਵਿੱਚ ਜਿਸ ਵੇਲੇ ਕਸ਼ਮੀਰੀ ਪੰਡਿਤ ਜਿਹੜੇ ਨੇ ਉਹਨਾਂ ਨੂੰ ਕਸ਼ਮੀਰ ਦੇ ਵਿੱਚੋਂ ਉੱਥੇ ਜੋ ਹਾਲਾਤ ਸੀ ਉਹਨਾਂ ਕਰਕੇ ਕੱਢਿਆ ਗਿਆ, ਤੇ ਉਹ ਕਸ਼ਮੀਰੀ ਪੰਡਿਤ ਜਿਹੜੇ ਸੀਗੇ ਉਹ ਦੁਬਾਰਾ ਚਮਕੌਰ ਸਾਹਿਬ ਆਏ ਨੇ, ਔਰ ਚਮਕੌਰ ਸਾਹਿਬ ਆ ਕੇ ਉਹਨਾਂ ਨੇ ਦੁਬਾਰਾ ਉਹ ਮਸਲਾ ਜਿਹੜਾ ਹੈ ਉਹ ਖੜਾ ਕੀਤਾ ਕਿ ਅੱਜ ਤੋਂ ਇੰਨੇ ਸਾਲ ਪਹਿਲੇ ਜਿਸ ਤਰ੍ਹਾਂ ਸਾਨੂੰ ਕਸ਼ਮੀਰ ਤੋਂ ਕੱਢਿਆ ਗਿਆ ਸੀ, ਸਾਨੂੰ ਧਰਮ ਪਰਿਵਰਤਨ ਵਾਸਤੇ ਕਿਹਾ ਗਿਆ ਸੀ, ਅੱਜ ਸਾਨੂੰ ਮੁੜ ਕੇ ਕਿਹਾ ਜਾ ਰਿਹਾ। ਤੇ ਇਹ ਇੱਕ ਵੀਡੀਓ ਕਿਸੇ ਨੇ ਪਾਇਆ ਜਿਸ ਦੇ ਵਿੱਚ ਕਿ ਉਹਨਾਂ ਨੇ ਜੋ ਚਿੱਠੀ ਲਿਖੀ ਹੈ ਉਹ ਚਿੱਠੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ, ਤੇ ਬੱਚੇ ਵੈਨ ਐਵਰ ਯੂ ਆਰ ਰੈਡੀ ਯੂ ਕੈਨ ਐਕਚੁਅਲੀ ਪਲੇ ਇਟ।
ਇਤਿਹਾਸ ਦਾ ਇੱਕ ਉਹ ਹਿੱਸਾ ਹੈ ਜਿਸ ਦੇ ਵਿੱਚ ਕਿ ਜਿਹੜੇ ਪੰਡਿਤ ਕਿਰਪਾ ਰਾਮ ਸੀਗੇ, ਕਿਰਪਾ ਰਾਮ ਸੀ ਜਿਹੜੇ ਕਿ ਕਸ਼ਮੀਰੀ ਪੰਡਿਤਾਂ ਦਾ ਗਰੁੱਪ ਲੀਡ ਕਰਕੇ ਗੁਰੂ ਸਾਹਿਬ ਪਾਸ ਆਏ ਸੀ, ਉਹਨਾਂ ਦੇ ਜਿਹੜੇ ਅੱਗੇ ਉਹਨਾਂ ਦੇ ਬੋਲ ਦੇ ਵਿੱਚੋਂ ਲੋਕੀ, ਉਹਨਾਂ ਨੇ ਇਹ ਉੱਥੇ ਆ ਕੇ ਤੇ ਉਹ ਧੰਨਵਾਦ ਦੀ ਜਿਹੜੀ ਚਿੱਠੀ ਹੈ ਉਹ ਪਾਈ ਹੈ। ਔਰ ਇਤਿਹਾਸ ਇਹ ਕਹਿੰਦਾ ਹੈ ਵੀ ਪੰਡਿਤ ਕਿਰਪਾ ਰਾਮ ਜਿਹੜੇ ਸੀਗੇ ਉਹ ਔਰ ਉਹਨਾਂ ਦੇ ਹੋਰ ਜਿੰਨੇ ਸਾਥੀ ਸੀਗੇ, ਪਰਿਵਾਰ ਦੇ ਵੀ ਉਹਨਾਂ ਦੇ ਕਈ ਮੈਂਬਰ ਜਿਹੜੇ ਸਨ, ਉਹਨਾਂ ਨੇ ਚਮਕੌਰ ਦੀ ਜਿਹੜੀ ਲੜਾਈ ਸੀ ਉਸ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਸ਼ਾਨਾ ਬਸ਼ਾਨਾ ਉਹ ਖੜੇ ਰਹੇ ਔਰ ਉਹਨਾਂ ਨੇ ਉੱਥੇ ਸ਼ਹੀਦੀਆਂ ਪਾਈਆਂ। So, ਮੈਨੂੰ ਹਿੰਦੀ ਨਹੀਂ ਪੜ੍ਹਨਾ ਆਉਂਦਾ, ਬਟ ਫਰੋਮ ਜੋ ਪਾਪਾ ਦੱਸ ਰਹੇ ਨੇ, ਆਈ ਥਿੰਕ ਇਟਸ ਅ ਵੈਰੀ ਟੱਚਿੰਗ. ਮੈਨੂੰ ਬਹੁਤ ਅੱਛਾ ਲੱਗਾ ਦੇਖ ਕੇ, ਪਤਾ ਲੱਗ ਕੇ ਵੀ ਇਦਾਂ ਦੀ ਹੈਗੀ ਆ ਚੀਜ਼. ਆਈ ਥਿੰਕ ਇਟਸ ਵੈਰੀ ਇੰਪੋਰਟੈਂਟ ਵੀ ਅਸੀਂ ਇੰਟਰਫੇਥ ਰੈਕਗਨਾਈਜ਼ ਕਰੀਏ, ਵੀ ਅਸੀਂ ਇੱਕ ਕਮਿਊਨਿਟੀ ਆ, ਐਂਡ ਰਿਲੀਜਨ ਸ਼ੁਡਨਟ ਬੀ ਦ ਬੇਸਿਸ ਫੋਰ ਆਵਰ ਰੂਲ. ਜਿਹੜਾ ਵਜ਼ੀਰ ਖਾਨ ਦਾ ਅਟੈਂਪਟ ਸੀ, ਔਰੰਗਜ਼ੇਬ ਦਾ ਜੋ ਵੀ ਉਹਨਾਂ ਦੀ ਸਾਜ਼ਿਸ਼ ਸੀਗੀ, ਇਟ ਕੇਮ ਟੂ ਐਨ ਐਂਡ. ਕਿਉਂ? ਕਿਉਂਕਿ ਉਹਨਾਂ ਦਾ ਮੈਥਡ ਆਫ ਗਰੋਇੰਗ ਦੇਅਰ ਕਿੰਗਡਮ ਵਾਜ਼ ਰੋਂਗ. ਉਹਨਾਂ ਨੇ ਇੱਕ ਅਨਜਸਟ ਇੱਕ ਕਿੰਗਡਮ ਆਪਣੀ ਬਣਾਈ ਸੀਗੀ, ਜਿਸ ਦਾ ਕੀ ਹੋਇਆ, ਦੈਟ ਵਾਜ਼ ਐਂਡਡ ਬਾਏ ਜਿਹੜੇ ਉਸ ਤੋਂ ਬਾਅਦ ਖਾਲਸੇ ਤੋਂ ਬਾਅਦ ਜਿਨ੍ਹਾਂ ਨੇ ਚਲਾਇਆ, ਬਾਬਾ ਬੰਦਾ ਸਿੰਘ ਬਹਾਦਰ, ਮਾਤਾ ਸਾਹਿਬ ਕੌਰ ਜੀ, ਇਹਨਾਂ ਨੇ ਸਾਰਿਆਂ ਨੇ ਫਿਰ ਇਸਦਾ ਐਂਡ ਕੀਤਾ ਸੀਗਾ. ਤੇ ਐਟ ਦੀ ਐਂਡ ਅਸੀਂ ਫਿਰ ਵੀ ਹੈਵ ਟੂ ਥਿੰਕ ਅਬਾਊਟ ਆਲ ਆਫ ਵਟ ਹੈਪਨਡ ਐਂਡ ਰਿਫਲੈਕਟ. ਜੋ ਮੈਂ ਸ਼ੁਰੂ 'ਚ ਵੀ ਕਿਹਾ ਸੀਗਾ ਵੀ ਇਹ ਸਾਰਾ ਕੁਛ ਹੋਇਆ, ਇਟਸ ਨੋਟ ਜਸਟ ਫੋਰ ਅਸ ਲੁੱਕ ਬੈਕ ਐਂਡ ਬੀ ਲਾਈਕ ਓਕੇ ਇਹ ਹੋਇਆ, ਬਹੁਤ ਗਲਤ ਹੋਇਆ, ਐਂਡ ਵੰਸ ਅ ਈਅਰ ਤੇ ਸੇ ਵੀ ਹਾਂ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਵਾਂਗੇ, ਅਸੀਂ ਬਿਹਤਰ ਸਿੱਖ ਬਣਾਂਗੇ, ਬਟ ਵੀ ਡੋਂਟ. ਬਹੁਤ ਘੱਟ ਹੈਗੇ ਨੇ ਜਿਹੜੇ ਐਕਚੁਅਲੀ ਉਸ ਜੋ ਅਸੀਂ ਗੋਲ ਸੈਟ ਕਰਦੇ ਹਾਂ ਉਸਤੇ ਐਕਚੁਅਲੀ ਤੁਰਦੇ ਨੇ, ਦੈਟ ਐਕਚੁਅਲੀ ਫੋਲੋ ਅਪ ਵਿਦ ਦੈਟ. ਸੋ ਇਹ ਹੁਣ ਅਸੀਂ ਇੱਕ ਇੰਟਰੈਕਟਿਵ ਕਰਾਂਗੇ. ਆਈ ਥਿੰਕ ਆਈ ਕੈਨ ਐਂਡ ਮਾਈ ਸਕਰੀਨ ਸ਼ੇਅਰ ਹੇਅਰ ਵੀ ਵਿਦ ਦ ਸੰਗਤ. ਵੀ ਅਸੀਂ ਇਹ ਜਿਹੜੀ ਸਾਖੀ ਹੈ, ਜੋ ਹਿਸਟਰੀ ਹੈ, ਅਸੀਂ ਵਟ ਡੂ ਯੂ ਲਰਨ ਫਰੋਮ ਦਿਸ, ਵਾਈ ਇਜ਼ ਦਿਸ ਇੰਪੋਰਟੈਂਟ ਫੋਰ ਅਸ, ਐਂਡ ਅਸੀਂ ਇਸਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ ਟੂ ਮੇਕ ਆਵਰ ਸੈਲਵਸ ਬੈਟਰ. ਸੋ ਮੈਂ ਆਪਣੀ ਸਕਰੀਨ ਸ਼ੇਅਰ ਬੰਦ ਕਰਕੇ ਆਈਡ ਲਾਈਕ ਟੂ ਆਸਕ ਦ ਸੰਗਤ ਟੂ ਅਨਮਿਊਟ. Turn their cameras on if they can. And share ਵੀ ਅਸੀਂ ਇਸ ਤੋਂ ਕੀ ਸਿੱਖ ਸਕਦੇ ਹਾਂ, ਜੋ ਇਹ ਅਸੀਂ ਹੁਣੇ ਸਾਰਾ ਸੁਣਿਆ ਵੀ ਉਹ ਸ਼ਹੀਦ ਉਹਨਾਂ ਨੂੰ ਕੀਤਾ ਗਿਆ ਸੀਗਾ, ਜਿਸ ਕਿਸਮ ਦੇ ਲੋਕ, ਜਿਸ ਕਿਸਮ ਦੇ ਹਾਲਾਤ ਵਿੱਚ ਉਹ ਰਹੇ ਸੀਗੇ, ਜਿਸ ਕਿਸਮ ਦੀ ਉਹਨਾਂ ਨੇ ਹਿੰਮਤ ਦਿਖਾਈ, ਅਸੀਂ ਇਸ ਤੋਂ ਕੀ ਸਿੱਖ ਸਕਦੇ ਹੈਗੇ ਹਾਂ. ਸਵੀਨਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੈਂ ਸੰਗਤ ਨੂੰ ਬੇਨਤੀ ਕਰਾਂਗਾ ਇਸ ਬੱਚੇ ਦੇ ਬਿਹਾਫ ਤੇ ਵੀ ਜਿੱਦਾਂ ਇਹਨੇ ਬੇਨਤੀ ਕੀਤੀ ਹੈ, ਸੰਗਤ ਆਪਣਾ ਜ਼ਰੂਰ ਇਸ ਬਾਰੇ ਵਿਚਾਰ ਦਵੇ ਕਿ ਕਿਉਂਕਿ ਇਹ ਇੱਕ ਬੜੀ ਹਿਸਟੋਰਿਕ ਚੀਜ਼ ਹੈ। ਜਿਸ ਤਰ੍ਹਾਂ ਇਹਨੇ ਜ਼ਿਕਰ ਕੀਤਾ ਕਿ 6 ਸਾਲ ਦੀ ਉਮਰ ਦੇ ਵਿੱਚ ਬਾਬਾ ਫਤਿਹ ਸਿੰਘ ਜਿਹੜੇ ਨੇ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਕਿਸੇ ਵੀ ਕੌਮ ਕਿਸੇ ਵੀ ਦੁਨੀਆ ਦੇ ਵਿੱਚ ਇੱਕ ਅਨੋਖੀ ਸ਼ਹਾਦਤ ਹੈ ਕਿ ਇੰਨਾ ਛੋਟਾ ਬੱਚਾ ਜਿਹੜਾ ਹੈ ਉਸਨੇ ਆਪਣਾ ਸਰੂਪ ਆਪਣਾ ਉਸਨੇ ਜਿਹੜਾ ਸਿੱਖੀ ਸਰੂਪ ਹੈ ਉਸਨੇ ਆਪਣਾ ਜੋ ਉਸਦਾ ਮਜ਼ਹਬ ਹੈ ਉਸਦਾ ਜੋ ਦੀਨ ਹੈ ਉਸਦਾ ਜੋ ਫੇਥ ਹੈ ਉਸਨੂੰ ਟੁੱਟਣ ਨਹੀਂ ਦਿੱਤਾ। ਤੇ ਐਨੀਵੇਜ਼ ਕੋਈ ਵੀ ਆਪਣਾ ਕੋਈ ਵਿਚਾਰ ਇਸ ਬਾਰੇ ਜੋ ਇਸਨੇ ਕੁਐਸਚਨ ਰੇਜ਼ ਕੀਤਾ ਹੈ ਉਸ ਬਾਰੇ ਦੇਣਾ ਚਾਹੁੰਦਾ ਹੈ ਤਾਂ ਪਲੀਜ਼ ਗੋ ਅਹੈਡ। ਯੈਸ, ਸੋ ਸੰਗਤ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਆਪਣੇ ਵਿਚਾਰ ਦੱਸੋ, ਐਂਡ ਦੈਨ ਫਿਰ ਮੈਨੂੰ ਮੌਕਾ ਮਿਲੇ ਦਿਓ ਐਟ ਦੀ ਐਂਡ ਟੂ ਕੰਕਲੂਡ, ਫਿਰ ਅਸੀਂ ਪ੍ਰੋਗਰਾਮ ਨੂੰ ਜਿੱਦਾਂ ਵੀ ਅੱਗੇ ਤੁਸੀਂ ਕਰਨਾ ਚਾਹੁੰਦੇ ਹੋ ਉਦਾਂ ਫਿਰ ਅਸੀਂ ਕਰ ਲਾਂਗੇ. ਅਸੀਂ ਪ੍ਰੋਫੈਸਰ ਮਨਿੰਦਰ ਸਿੰਘ ਨਾਲ ਸ਼ੁਰੂ ਕਰਦੇ ਹਾਂ। ਮੈਨੂੰ ਪ੍ਰੋਫੈਸਰ ਸਾਹਿਬ ਦਾ ਹੱਥ ਨਜ਼ਰ ਆਇਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੀ ਸਬੀਨਾ ਨੇ ਸਾਡੇ ਸੁਪਨੇ ਜੋ ਅਸੀਂ ਹਿਰਦੇ ਵੀ ਸਜਾਏ ਹਨ ਗੁਰੂ ਮਹਾਰਾਜ ਦੇ ਪ੍ਰੇਮ ਦੇ, ਉਹ ਇਹ ਬੱਚੇ ਪੂਰਾ ਕਰ ਰਹੇ ਹਨ। ਬਹੁਤ ਹੀ ਸੁੰਦਰ ਢੰਗ ਨਾਲ ਇਹਨਾਂ ਨੇ ਪ੍ਰੈਜੈਂਟੇਸ਼ਨ ਕੀਤੀ ਹੈ।
ਔਰ ਡਾਕਟਰ ਸਾਹਿਬ ਔਰ ਮੈਂ ਜਾਂ ਹੋਰ ਸਾਡੇ ਵਰਗੇ ਜਿਹਨਾਂ ਦੇ ਹਿਰਦੇ ਵਿੱਚ ਗੁਰੂ ਮਹਾਰਾਜ ਦੀ ਭਾਵਨਾ ਹੈ ਵੀ ਸਾਡਾ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਉਹ ਅਸੀਂ ਪੂਰੀ ਤਰ੍ਹਾਂ ਆਪਣੇ ਜੀਵਨੀ ਧਾਰਨ ਕਰੀਏ ਉਹ ਸਾਡੇ ਜਿਹੜੇ ਖਿਆਲ ਹਨ ਉਹ ਫੁੱਲਾਂ ਵਰਗੇ ਹਨ ਔਰ ਇਹ ਬੱਚੇ ਜਿਹੜੇ ਹਨ ਉਹ ਸਾਡੇ ਫੁੱਲਾਂ ਦੇ ਫਲ ਹਨ ਦੇ ਆਰ ਦਾ ਫਰੂਟਸ ਆਫ ਹੋਰ ਫਲਾਵਰਸ ਇਹਨਾਂ ਨੇ ਅਸਲ ਵਿੱਚ ਕਨਵੇ ਇਹ ਜੋ ਕਰ ਸਕਦੇ ਹਨ ਖਾਸ ਕਰਕੇ ਆਪਣੇ ਵਰਗੇ ਹੋਰ ਬੱਚਿਆਂ ਨੂੰ ਉਹ ਅਸੀਂ ਨਹੀਂ ਕਰ ਸਕਦੇ ਬਹੁਤ ਹੀ ਸੁੰਦਰ ਢੰਗ ਨਾਲ ਵੀ ਬੱਚੀ ਨੇ ਪ੍ਰੈਜੈਂਟੇਸ਼ਨ ਕੀਤੀ ਹੈ ਥੋੜੀਆਂ ਜਿਹੀਆਂ ਮੈਂ ਬੇਨਤੀ ਕਰਾਂਗਾ ਇੱਕ ਤਾਂ ਗੁਰੂ ਮੈਂ ਜੋ ਪੜ੍ਹਿਆ ਇਹਨਾਂ ਦੇ ਪ੍ਰੈਜੈਂਟੇਸ਼ਨ ਵਿੱਚ ਉੱਥੇ ਲਿਖਿਆ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਫਾਂਸੀ ਨਹੀਂ ਸੀ ਦਿੱਤੀ ਗਈ ਉਹਨਾਂ ਦਾ ਸੀ ਜਿਹੜਾ ਸੀ ਤਲਵਾਰ ਨਾਲ ਕੱਟਿਆ ਗਿਆ ਸੀ ਦੂਜੀ ਗੱਲ ਜਿਹੜੀ ਬੀਬੀ ਹੋਰਾਂ ਨੇ ਕਹੀ ਹੈ ਵੀ ਮਾਤਾ ਸੁੰਦਰੀ ਜੀ ਤੇ ਮਾਤਾ ਜੀਤੋ ਜੀ ਇੱਕੋ ਸਨ ਇਹ ਵੀ ਗੱਲ ਇਤਿਹਾਸ ਵਿੱਚ ਠੀਕ ਨਹੀਂ ਹੈ ਕਿਉਂਕਿ ਮਾਤਾ ਜਿਹੜਾ ਜੀਤੋ ਜੀ ਹੈ ਉਹ 1700 ਤੱਕ ਗੁਰੂ ਸਾਹਿਬ ਜੀ ਦੇ ਨਾਲ ਰਹੇ 1700 ਵਿੱਚ ਉਹਨਾਂ ਦਾ ਉੱਥੇ ਸੁਰਗਵਾਸ ਹੋਇਆ ਔਰ ਉਹਨਾਂ ਦਾ ਦਿਓਰਾ ਵੀ ਉੱਥੇ ਬਣਿਆ ਹੋਇਆ ਔਰ ਇਹ ਵੀ ਅਸੀਂ ਪੜ੍ਹਿਆ ਕਿ ਮਾਤਾ ਜੀਤੋ ਜੀ ਨਹੀਂ ਪਤਾਸੇ ਪਾਏ ਸੀ ਜਦੋਂ ਗੁਰੂ ਗੋਬਿੰਦ ਮਹਾਰਾਜ ਜੀ ਨੇ ਅੰਮ੍ਰਿਤ ਛਕਾਇਆ ਸੀ ਉਹ ਮਾਤਾ ਜੀਤੋ ਜੀ ਡਿਫਰੈਂਟ ਸੀਗੇ ਮਾਤਾ ਸੁੰਦਰੀ ਜੀ ਡਿਫਰੈਂਟ ਸੀਗੇ ਤੋ ਇਹ ਥੋੜਾ ਬੱਚੀ ਨੇ ਜੋ ਕਿਹਾ ਬਹੁਤ ਸੋਹਣਾ ਕਿਹਾ ਪਰ ਇਹ ਖਿਆਲ ਕਰ ਲੈਣ ਤੇ ਬਹੁਤ ਸੋਹਣੀ ਤੁਸੀਂ ਦਿੱਤੀ ਹੈ ਪ੍ਰੈਜੈਂਟੇਸ਼ਨ ਔਰ ਸਾਨੂੰ ਜੋ ਅਸੀਂ ਘਰ ਕਰਦੇ ਹਾਂ ਮਾੜੀ ਮੋਟੀ ਜੋ ਗੁਰੂ ਸਾਹਿਬ ਕਰਵਾ ਰਿਹਾ ਤੁਸੀਂ ਸਾਡਾ ਫਰੂਟ ਹੋ ਯੂ ਆਰ ਫਰੂਟਸ ਆਫ ਅਵਰ ਐਫਰਟਸ ਅਸੀਂ ਦੇਖਾਂਗੇ ਅੱਗੇ ਵੀ ਮਹਾਰਾਜ ਕਰੇ ਤੁਸੀਂ ਇਸ ਤਰ੍ਹਾਂ ਸਿੱਖ ਇਤਿਹਾਸ ਦੀਆਂ ਵੱਖਰੀਆਂ ਵੱਖਰੀਆਂ ਘਟਨਾਵਾਂ ਲੈ ਕੇ ਉਹਨਾਂ ਬਾਰੇ ਬੜੇ ਸੁੰਦਰ ਪ੍ਰੈਜੈਂਟੇਸ਼ਨ ਬਣਾ ਕੇ ਇਸ ਤਰ੍ਹਾਂ ਪੇਸ਼ ਕਰਿਆ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਬੇਟਾ ਸਬੀਨਾ ਕੌਰ ਜੀ ਤੁਸੀਂ ਬਹੁਤ ਹੀ ਅੱਛੇ ਤਰੀਕੇ ਨਾਲ ਇਹ ਪ੍ਰੈਜੈਂਟੇਸ਼ਨ ਕੀਤੀ ਹੈ ਤੁਹਾਡੀ ਏਜ ਦੇ ਹਿਸਾਬ ਨਾਲ ਜਿੰਨੀ ਕੁ ਐਕਸਪੈਕਟੇਸ਼ਨ ਕੋਈ ਕਰ ਸਕਦਾ ਇਹ ਉਸ ਤੋਂ ਬੈਟਰ ਸੀ ਇਹ ਵੀ ਬੜਾ ਐਪਰੋਪ੍ਰੀਏਟ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸਾਡੇ ਇਸ ਦੀਵਾਨ ਵਿੱਚ ਸਭ ਤੋਂ ਛੋਟਾ ਬੱਚਾ ਇੰਨਾ ਅੱਛੇ ਤਰੀਕੇ ਨਾਲ ਸਾਰੀ ਗੱਲ ਸਮਝਾ ਰਿਹਾ ਹੈ ਇਸ ਤੋਂ ਜਿੱਦਾਂ ਹੁਣੇ ਪ੍ਰੈਸ ਸਾਹਿਬ ਨੇ ਬਿਲਕੁਲ ਠੀਕ ਕਿਹਾ ਕਿ ਸਾਨੂੰ ਇਹ ਖੁਸ਼ੀ ਹੈ ਕਿ ਸਾਡੇ ਆਉਣ ਵਾਲੀ ਜਨਰੇਸ਼ਨਸ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨੇ ਜਿਹੜੇ ਸੰਸਕਾਰ ਆਪਣੇ ਘਰ 'ਚੋਂ ਲਏ ਨੇ ਮਦਰ ਫਾਦਰ ਗ੍ਰੈਂਡ ਪੇਰੈਂਟਸ ਤੋਂ ਜਾਂ ਸੁਸਾਇਟੀ ਤੋਂ ਜਾਂ ਗੁਰਦੁਆਰਾ ਸਾਹਿਬ ਤੋਂ ਜਿਹੜੇ ਸੰਸਕਾਰ ਉਹਨਾਂ ਬੱਚਿਆਂ ਨੂੰ ਮਿਲੇ ਨੇ ਉਹ ਸੱਚਮੁੱਚ ਉਹ ਸੰਸਕਾਰ ਉਹਨਾਂ ਨੇ ਗ੍ਰਹਿਣ ਕੀਤੇ ਨੇ ਔਰ ਉਹਨਾਂ ਦੇ ਹਿਰਦੇ ਵਿੱਚ ਉਹ ਵਸੇ ਹੋਏ ਨੇ ਔਰ ਉਹਨਾਂ ਨੂੰ ਬੜੀ ਪੂਰੀ ਸ਼ਰਧਾ ਦੇ ਨਾਲ ਪੂਰੇ ਵਿਸ਼ਵਾਸ ਦੇ ਨਾਲ ਉਹਨਾਂ ਨੇ ਇਸ ਸ਼ਹਾਦਤ ਦੇ ਬਾਰੇ ਦੱਸਿਆ ਹੈ ਸੋ ਮੈਂ ਸਮਝਦਾ ਇਸ ਵਿੱਚ ਲਰਨ ਕਰਨ ਨੂੰ ਬਹੁਤ ਕੁਛ ਹੈ ਔਰ ਬੱਚੇ ਜਿਹੜੇ ਨੇ ਉਹਨਾਂ ਲਈ ਇਹ ਲਰਨ ਕਰਨ ਵਾਲੀ ਗੱਲ ਹੈ ਕਿ ਜਿਹੜੇ ਉਹਨਾਂ ਤੋਂ ਵੱਡੇ ਪਰਿਵਾਰ ਵਿੱਚ ਜਾਂ ਪਰਿਵਾਰ ਤੋਂ ਬਾਹਰ ਗੁਰਦੁਆਰਾ ਸਾਹਿਬ ਵਿੱਚ ਜਿਹੜੇ ਬਜ਼ੁਰਗ ਅੱਛੀਆਂ ਗੱਲਾਂ ਉਹਨਾਂ ਨੂੰ ਸਾਖੀਆਂ ਜਾਂ ਹੋਰ ਗੱਲਾਂ ਦੱਸਦੇ ਨੇ ਉਹਨਾਂ ਨੂੰ ਗ੍ਰਹਿਣ ਕਰਨ ਆਪਣੇ ਜੀਵਨ ਵਿੱਚ ਇਹ ਬੱਚਿਆਂ ਲਈ ਸਿੱਖਣ ਦੀ ਗੱਲ ਹੈ ਪਰ ਮਾਂ ਬਾਪ ਲਈ ਵੀ ਇਹ ਸਿੱਖਣ ਦੀ ਗੱਲ ਹੈ ਕਿ ਉਹ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦੇਣ ਜਿਸ ਤਰ੍ਹਾਂ ਇਸ ਹੋਣਹਾਰ ਬੱਚੇ ਨੂੰ ਸੰਸਕਾਰ ਘਰੋਂ ਮਿਲੇ ਨੇ ਸੋ ਬਹੁਤ ਖੁਸ਼ੀ ਹੈ ਤੁਸੀਂ ਬਹੁਤ ਸੁੰਦਰ ਤਰੀਕੇ ਨਾਲ ਬੈਟਰ ਦੈਨ ਆਵਰ ਐਕਸਪੈਕਟੇਸ਼ਨ ਇਸ ਦੀ ਪ੍ਰੈਜੈਂਟੇਸ਼ਨ ਕੀਤੀ ਹੈ ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ ਔਰ ਲੰਬੀ ਉਮਰ ਦੇਵੇ ਔਰ ਤੁਸੀਂ ਇਸ ਤੋਂ ਵੀ ਅੱਗੇ ਹੋਰ ਤਰੱਕੀ ਕਰੋ ਸ਼ਾਬਾਸ਼ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਤੁਹਾਡੇ ਕਮੈਂਟਸ ਬਹੁਤ ਆਈ ਅਪਰੀਸ਼ੀਏਟ ਦਮ ਬਟ ਜੇ ਆਪਾਂ ਜੋ ਮੈਂ ਸੋਚ ਰਹੀ ਸੀ ਵੀ ਜੇ ਅਸੀਂ ਸੰਗਤ ਇੱਕ ਕਲੈਕਟਿਵਲੀ ਸੀ ਗੱਲ ਕਰੀਏ ਵੀ
ਜੋ ਇਹ ਹੋਇਆ ਸਾਖੀ ਵਿੱਚ ਅਸੀਂ ਜੋ ਸੁਣਿਆ ਅਸੀਂ ਇਸ ਤੋਂ ਉੱਪਰ ਸਿੱਖ ਕੀ ਸਕਦੇ ਹਾਂ। ਮੈਂ ਬਹੁਤ ਧੰਨਵਾਦ ਤੁਹਾਡਾ ਕਰਦੀ ਹਾਂ, ਤੁਸੀਂ ਬਹੁਤ ਮੈਨੂੰ ਬਹੁਤ ਅੱਛਾ ਲੱਗਾ ਜੋ ਤੁਸੀਂ ਕਿਹਾ। ਬਟ ਸੰਗਤ ਜੀ ਅਸੀਂ ਵਿਚਾਰ ਇਕੱਠੇ ਕਰ ਸਕਦੇ ਹਾਂ ਵੀ ਵਟ ਵਾਜ਼ ਦਾ ਪਰਪਸ ਆਫ ਦੇਅਰ ਸ਼ਹੀਦੀ, ਉਹਨਾਂ ਨੇ ਸ਼ਹੀਦੀ ਕਿਉਂ ਦਿੱਤੀ, ਅਸੀਂ ਇਸ ਤੋਂ ਕੀ ਸਿੱਖ ਸਕਦੇ ਹਾਂ, ਅਸੀਂ ਆਪਣੇ ਜਿਹੜੀ ਸਿੱਖੀ ਹੈ ਉਸਨੂੰ ਕਿੱਦਾਂ ਬਿਹਤਰ ਬਣਾ ਸਕਦੇ ਹਾਂ, ਆਪਣੀ ਜ਼ਿੰਦਗੀ ਨੂੰ ਕਿੱਦਾਂ ਬਿਹਤਰ ਬਣਾ ਸਕਦੇ ਹਾਂ। ਮੈਂ ਛੋਟੀ ਹਾਂ, ਮੈਨੂੰ ਇਸ ਚੀਜ਼ਾਂ ਬਾਰੇ ਨਹੀਂ ਪਤਾ, ਬਟ ਜੇ ਜਿਹੜੇ ਵੱਡੇ ਹੈਗੇ ਨੇ ਸੰਗਤ ਵਿੱਚ ਉਹ ਜੇ ਸਾਨੂੰ ਇੱਦਾਂ ਇਸਨੂੰ ਇਨਲਾਈਟਨ ਸਾਨੂੰ ਕਰ ਸਕਦੇ ਇਹ ਸਾਨੂੰ ਦੱਸ ਕੇ, ਤੇ ਆਈ ਵਿਲ ਬੀ ਵੈਰੀ ਗ੍ਰੇਟਫੁਲ। ਇਹਦੇ ਬਾਰੇ ਬੇਟਾ ਇੱਕੋ ਹੀ ਸੈਂਟੈਂਸ ਮੈਂ ਹੋਰ ਕਹਿਣਾ ਚਾਹਾਂਗਾ, ਜਸਟ ਟੂ ਐਡ ਟੂ ਵਟ ਆਈ ਹੈਵ ਸੈਡ, ਤੇਰੀ ਗੱਲ ਸੁਣ ਕੇ। ਉਹ ਇਹ ਹੈ ਕਿ ਸੁੱਖੀ ਜਿਹੜੀ ਹੈ ਉਸਦੀ ਰਕਸ਼ਾ, ਉਸਦੇ ਪਰਪੈਚੁਏਸ਼ਨ, ਉਹਦੇ ਵਧਣਾ ਫੁੱਲਣਾ ਬਹੁਤ ਜਿਹੜੀ ਹੈ ਉਹਦੇ ਵਿੱਚ ਇਹ ਸ਼ਹਾਦਤ ਜਿਹੜੀ ਹੈ ਇਹ ਇੱਕ ਬੜਾ ਵੱਡਾ ਰੋਲ ਰੱਖਦੀ ਹੈ। ਇਹ ਦੁਨੀਆ ਵਾਸਤੇ ਇੱਕ ਰੋਲ ਮਾਡਲ ਹੈ। ਇਹ ਸਿਰਫ ਵੱਡੀ ਉਮਰ ਦੇ ਬਜ਼ੁਰਗਾਂ ਨੇ ਨਹੀਂ, ਗੁਰੂ ਅਰਜਨ ਦੇਵ ਜੀ ਜਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਨਹੀਂ ਦਿੱਤੀਆਂ ਸ਼ਹਾਦਤਾਂ, ਬਲਕਿ ਉਹਨਾਂ ਦੇ ਬੱਚਿਆਂ ਨੇ ਵੀ ਜਿਹੜੀਆਂ ਸ਼ਹਾਦਤਾਂ ਅੱਗੇ ਦਿੱਤੀਆਂ ਨੇ। ਇਹ ਸਿੱਖ ਕੌਮ ਦੇ ਵਾਸਤੇ ਇੱਕ ਲਾਈਟ ਹਾਊਸ ਹੈ, ਚਾਨਣ ਮੁਨਾਰਾ ਹੈ, ਇੱਕ ਸਦਾ ਰਹਿਣ ਵਾਲੀ ਇੱਕ ਇੰਸਪੀਰੇਸ਼ਨ ਹੈ। ਦਿਸ ਇਜ਼ ਵਟ ਵੀ ਕੈਨ ਲਰਨ ਆਈ ਥਿੰਕ। ਮੈਂ ਮਿਸਿਸ ਕਟਿਆਲ ਤੇ ਨੂੰ ਬੇਨਤੀ ਕਰਾਂਗਾ ਤੇ ਉਸ ਤੋਂ ਬਾਅਦ ਆਪਣਾ ਫਿਰ ਸਰਦਾਰ ਇੰਦਰਜੀਤ ਸਿੰਘ ਵਾਧਵਾ ਤੇ ਡਾਕਟਰ ਕਾਬਲ ਸਿੰਘ। ਸਵੀਨਾ ਜੀ, ਬਲੈਸਿੰਗਸ ਬਲੈਸਿੰਗਸ ਐਂਡ ਬਲੈਸਿੰਗਸ। ਮੇਰੀਆਂ ਅੱਖਾਂ ਗਈ ਵਾਰ ਗਿੱਲੀਆਂ ਹੋਈਆਂ ਇਸ ਗੱਲ ਕਰਕੇ, ਇੱਕ ਤੇ ਕੰਟੈਂਟ ਬਹੁਤ ਹੀ ਅੱਛਾ ਸੀ ਔਰ ਇਸ ਮਹੀਨੇ ਜਿੰਨੀ ਵਾਰ ਗੱਲਾਂ ਹੁੰਦੀਆਂ ਨੇ ਅਸੀਂ ਸਾਰੇ ਬਹੁਤ ਇਮੋਸ਼ਨਲ ਹੋ ਜਾਂਦੇ ਹਾਂ। ਔਰ ਦੂਜੀ ਗੱਲ ਹੈ ਕਿ ਤੁਹਾਡੇ ਜਿੰਨੀ ਏਜ ਵਿੱਚ ਇਸ ਤਰ੍ਹਾਂ ਪ੍ਰੈਜੈਂਟ ਕਰਨਾ, ਇਹ ਖਾਲੀ ਪ੍ਰੈਜੈਂਟੇਸ਼ਨ ਨਹੀਂ ਹੁੰਦੀ, ਜਿਹੜੀ ਪ੍ਰੈਜੈਂਟੇਸ਼ਨ ਜਿੰਨੀ ਸਿੰਪਲ ਹੁੰਦੀ ਹੈ ਉਹਦੇ ਵਿੱਚ ਓਨੀ ਜ਼ਿਆਦਾ ਐਫਰਟ ਹੁੰਦੀ ਹੈ। ਹਮੇਸ਼ਾ ਸਿੰਪਲ ਵੇ ਨਾਲ ਉਹੀ ਚੀਜ਼ ਪ੍ਰੈਜੈਂਟ ਹੁੰਦੀ ਹੈ ਜਿਹਨੂੰ ਪ੍ਰੋਪਰਲੀ ਤੁਸੀਂ ਤਿਆਰ ਕਰਦੇ ਹੋ। ਸੋ ਪਹਿਲੀ ਗੱਲ ਤਾਂ ਐਵੇਂ, ਸਭ ਤੋਂ ਪਹਿਲੇ ਤਾਂ ਮੈਂ ਕੰਪਲੀਮੈਂਟ ਕਰਾਂਗੀ ਤੁਹਾਡੇ ਪੇਰੈਂਟਸ ਔਰ ਗ੍ਰੈਂਡ ਪੇਰੈਂਟਸ ਨੂੰ, ਜਿਹਦੇ ਤੁਹਾਡੀ ਗੱਲ ਦਾ ਜਵਾਬ ਮਿਲੇਗਾ ਕਿ ਇਹ ਜਿਹੜੀ ਸਿੱਖੀ ਹੈ ਨਾ ਇਹ ਘਰੋਂ ਪ੍ਰਫੁੱਲਿਤ ਹੋਣੀ ਹੈ। ਇਹ ਸੈਮੀਨਾਰਸ ਵਿੱਚ ਔਰ ਗੁਰਦੁਆਰਿਆਂ 'ਚ ਜ਼ਰੂਰ ਪ੍ਰਫੁੱਲਿਤ ਹੋਣੀ ਹੈ, ਲੇਕਿਨ ਕਿਉਂਕਿ ਸਾਡਾ ਪਹਿਲਾ ਸਕੂਲ ਜਿਹੜਾ ਹੈਗਾ ਨਾ ਉਹ ਘਰ ਹੈ, ਉਹ ਸਾਡੇ ਪਹਿਲੇ ਟੀਚਰਸ ਸਾਡੇ ਫੈਮਿਲੀ ਮੈਂਬਰਸ ਨੇ। ਦਿੱਲੀ 'ਚ ਕਿਉਂ, ਦਿੱਲੀ ਜਾਂ ਇੰਡੀਆ 'ਚ ਕਿਉਂ ਇੰਨੀ ਸਿੱਖੀ ਦੀ ਦਾ ਪਤਨ ਹੋ ਰਿਹਾ ਹੈ? ਕਿਉਂਕਿ ਘਰਾਂ 'ਚੋਂ ਇਹ ਗਾਇਬ ਹੋ ਰਹੀ ਹੈ। ਤੁਸੀਂ ਕਿਹਾ ਮੈਂ ਹਿੰਦੀ ਨਹੀਂ ਬੋਲ ਸਕਦੀ, ਤੁਹਾਡੀ ਪੰਜਾਬੀ ਬਹੁਤ ਅੱਛੀ ਹੈ, ਪਰ ਪੂਰੀ ਤੁਸੀਂ ਦਿੱਲੀ ਮੈਟਰੋਪੋਲੀਟਨ ਦੇਖ ਲਓ, ਕਿਸੇ ਘਰ 'ਚ ਇੱਕ ਲਾਈਨ ਪੰਜਾਬੀ ਨਹੀਂ ਬੋਲੀ ਜਾਂਦੀ। ਸੋ ਉੱਥੇ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਮੱਥਾ ਟੇਕਣ ਦੀ ਚੀਜ਼ ਰਹਿ ਗਈ ਹੈ। ਜੇ ਅਸੀਂ ਸਿੱਖੀ ਨੂੰ ਪ੍ਰਫੁੱਲਿਤ ਕਰਨਾ ਚਾਹੁੰਦੇ ਹਾਂ ਤੇ ਸਭ ਤੋਂ ਪਹਿਲੇ ਸਾਨੂੰ ਆਪਣੇ ਘਰਾਂ ਤੋਂ ਇਹ ਗੱਲ ਸ਼ੁਰੂ ਕਰਨੀ ਪਏਗੀ। ਅਸੀਂ ਸੁਣ ਸਕਦੇ ਹਾਂ, ਸਭ ਕੁਛ ਕਰ ਸਕਦੇ ਹਾਂ, ਲੇਕਿਨ ਅਗਰ ਸਾਡੇ ਪੇਰੈਂਟਸ ਗ੍ਰੈਂਡ ਪੇਰੈਂਟ ਸਾਨੂੰ ਇਸ ਤਰਫ ਲਗਾਉਣ ਦੀ ਕੋਸ਼ਿਸ਼ ਕਰਨ ਤੇ ਸਾਡੀ ਆਉਣ ਵਾਲੀ ਪਨੀਰੀ ਬਹੁਤ ਅੱਛੀ ਤਰ੍ਹਾਂ ਚੱਲ ਸਕਦੀ ਹੈ। ਚਾਹੇ ਗੁਰੂ ਘਰ ਹੈਗਾ, ਅਸੀਂ ਬੱਚੇ ਸੀ ਉਹਨਾਂ ਨੂੰ ਵੀ ਉਹਨਾਂ ਦੇ ਪੇਰੈਂਟਸ ਨੇ ਸਿੱਖਿਆ ਦਿੱਤੀ, ਤੁਸੀਂ ਲੋਕ ਹੋ ਤੁਸੀਂ ਆਪਣੇ ਘਰਾਂ ਚੋਂ ਸਿੱਖਿਆ, ਅਸੀਂ ਆਪਣੇ ਵੱਡਿਆਂ ਕੋਲੋਂ ਸਿੱਖਿਆ। ਸੋ ਇਹ ਸਿੱਖੀ ਦੁਬਾਰਾ ਤੋਂ ਪ੍ਰਫੁੱਲਿਤ ਤਾਂ ਹੋ ਸਕਦੀ ਹੈ ਕਿ ਜੇ ਹਰ ਆਦਮੀ ਆਪਣੀ ਡਿਊਟੀ ਸਮਝੇ ਔਰ ਆਪਣੇ ਘਰ ਤੋਂ ਇਹ ਗੱਲ ਸ਼ੁਰੂ ਕਰੇ। ਤੇ ਮੇਰੇ ਖਿਆਲ ਮੈਨੂੰ ਇਹ ਗੱਲ ਜ਼ਿਆਦਾ ਸਮਝ ਆਉਂਦੀ ਹੈ ਕਿ ਸਭ ਤੋਂ ਪਹਿਲੀ ਗੱਲ ਤੇ ਕਿ ਪੰਜਾਬੀ ਪੜ੍ਹਨੀ ਬੋਲਣੀ ਤੇ ਲਿਖਣੀ ਆਏ, ਵੀ ਲਿਟਰੇਚਰ ਜਿਹੜਾ ਅਵੇਲੇਬਲ ਹੈ। ਹੁਣ ਜੇ ਤੁਸੀਂ ਇੱਕ ਗੱਲ ਅੰਗਰੇਜ਼ੀ 'ਚ ਕਰਦੇ ਹੋ ਲੇਕਿਨ ਅਗਰ ਉਹੀ ਗੱਲ ਪੰਜਾਬੀ 'ਚ ਹੁੰਦੀ ਹੈ, ਜਿਸ ਤਰ੍ਹਾਂ ਕੱਲ੍ਹ ਡਾਕਟਰ ਸਾਹਿਬ ਨੇ ਕਿਹਾ ਕਿ ਮੈਂ ਬਲਿਸਫੁੱਲ ਚੜ੍ਹਦੀ ਕਲਾ ਦਾ ਐਗਜੈਕਟ ਵਰਡ ਹੀ ਨਹੀਂ ਮਿਲਿਆ। ਸੋ ਜਿਹੜੀ ਜ਼ੁਬਾਨ 'ਚ ਗੱਲ ਹੋਈ ਹੋਈ ਹੈ ਜਿਹੜੀ ਉਹ ਤੁਹਾਡੇ ਅੰਦਰ ਜਾਂਦੀ ਹੈ, ਪੈਨੀਟਰੇਟ ਹੁੰਦੀ ਹੈ, ਉਹ ਕਈ ਵਾਰ ਦੂਸਰੀ 'ਚ ਨਹੀਂ ਹੁੰਦੀ। ਸੋ ਭਾਸ਼ਾ ਸਿੱਖਣਾ, ਭਾਸ਼ਾ ਬੋਲਣਾ ਘਰ ਦੇ ਵੱਡਿਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹਨਾਂ ਦੀ ਹੈਗੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਇੱਕ ਰਸਤਾ ਦਿਖਾਉਣ। ਇੱਕ ਵਾਰੀ ਫਿਰ ਤੁਸੀਂ ਇਹ ਸਵਸਥਾ ਤੇ ਉਹਦੇ ਵਾਸਤੇ ਤੁਹਾਨੂੰ ਬਲੈਸਿੰਗਸ ਔਰ ਤੁਹਾਡੇ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕ ਕਿ ਗੁਰੂ ਮਹਾਰਾਜ ਨੇ ਉਹਨਾਂ ਨੂੰ ਇੱਕ ਇੰਨਾ ਅੱਛਾ ਬੱਚਾ ਦਿੱਤਾ ਹੈ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ।